परमार्थ तिहेन पवन पत नाम ओ माले परमेश्वर वाहिगुरु पाई जड़ा सुन समाधि की अवस्था दे विच भी आप ही विचरण वाले ओ महान पुरख है गुरदेव पातशाह जी महाराज जी बख्श करते हैं। जदों इस जगत की सृजना नहीं सी हुई उस समय भी परमेश्वर वाहिगुरु सुन संवादे की अवस्था के अफर संवादे की अवस्था के बाल परमेश्वर वाहिगुरु समाधि ला के बैठे हुए सन। गुरु नानक साहब जी महाराज जी के पावन बचन हैं कि जदों भाई निरंकार परमेश्वर वाहिगुरु ने ना सृष्टि साजी सी ना ही दिन रात बनाए सन ना ही चंद सूरज जड़े ना ही इन्हां दी सृजना कीती सी उस समय में बाले परमेश्वर वाहिगुरु सुन समाधि लगा के बैठे हुए सन। अरबद नरबद तुंदुकारा तरन ना गगना हुक्म पारा ना दिन रैन ना चंद ना सूरज सुन समाध लगाइंदा ओ बाले परमेश्वर वाहिगुरु पाई जो महान पुरख है ते तिन्हां पवनां दा ओ पति है तिन्हां पवनां दा मालिक है त्रिलोकी दा ओ मालिक परमेश्वर वाहिगुरु दाता है। ते गुरदेव पातशाह जी महाराज जी कहिंदे हन उस मालिक परमेश्वर वाहिगुरु दा नाम ही सब तो श्रेष्ठ है। परमेश्वर वाहिगुरु दा नाम ही सब तो उत्तम है। ते गुरु अर्जन देव पातशाह जी महाराज जी पावन मुख वाक्य दे अंदर बख्शिश कर रहे हैं भाई उस बाले परमेश्वर वाहिगुरु के नाम नूं उचारण दे नाल हिरदे दे अंदर दया भावना पैदा होंदी है। उस बाले परमेश्वर वाहिगुरु के नाम नूं जपण दे नाल सहज दी अवस्था की प्राप्ति होंदी है। दुखां दा नाश होंदे उस दयालु कृपालु पिता परमेश्वर वाहिगुरु दे चरणों के नाल जुड़न के नाल गुरु प्यारो जिस जिस संभाले परमेश्वर वाहिगुरु नूं जिस समय कहिंदे हन कि सुन समाधि की अवस्था के किस प्रकार का कोई माया रूपी फुरना भी जदों कहिंदे हन कि फुरदा नहीं क्योंकि उस संभाले परमेश्वर वाहिगुरु नूं माया जड़ी है पुछ सकती नहीं। आप ही उमाले परमेश्वर वाहिगुरू जो माया दे सृजना करन वाले अपनी माया दा संसार दे विच आप जड़े निरंकार ने पसारा कीते सृष्टि नूं साज करके जीवां नूं पैदा करके ते फिर निरंकार परमेश्वर वाहिगुरू ने अपनी माया दा संसार दे विच पसारा कीते ते सब जीव जड़े हन ओह माया दे मोह ने सब जीवां दे मन नूं मोहिया होए। ते गुरदेव पातशाह जी महाराज जी बख्शिश करदे हन उस बाले परमेश्वर वाहिगुरु नूं माया पौंदी नहीं उस बाले परमेश्वर वाहिगुरु दे नाम नूं जपण दे नाल दया परोपकार आदिक जिहड़े गुण हन हिरदे दे अंदर आ वसदे हन। दया करन दुख हरण उचरण नाम कीर्तन दयाल पुरख भगवान नानक लिवत न माया। गुरु प्यारू संसार दे विच सतगुरु पातशाह जी महाराज जी कहिंदे हन अनेकां ही बेअंत ही जिन्हां दी गिणती नहीं कीती जा सकदी निर्दयी पुरख हन जिन्हां दे मन दे अंदर रति पार पावी दया आदिक जिहड़ी है ओह उपजदी नहीं। ते सतगुरु पातशाह जी महाराज जी समझाउंदे हन असंख्य गल वड हत्या कमाही रोजाना ही गुरु प्यारू जड़े कतल करन वाले हन वह जीवां नूं मारन दे विच लगे हुए हन कतल करन दे विच लगे हुए हन
ਬਿਆਨ ਤੇ ਸੰਸਾਰ ਦੇ ਵਿੱਚ ਭਾਈ ਕਤਲ ਕਰਦੇ ਹਨ, ਜੀਵਾਂ ਨੂੰ ਮਾਰਦੇ ਹਨ ਅਤੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ ਹਨ ਉਹਨਾਂ ਨਿਰਦੇਹ ਪੁਰਖਾਂ ਦੀ ਵੀ ਸੰਸਾਰ ਦੇ ਵਿੱਚ ਗਿਣਤੀ ਕੀਤੀ ਜਾ ਸਕਦੀ ਨਹੀਂ, ਜਿਨ੍ਹਾਂ ਦੇ ਬਾਹਨੇ ਦੇ ਅੰਦਰ ਜਿਹੜਾ ਹੈ ਉਹ ਦਇਆ ਭਾਵਨਾ ਪੈਦਾ ਹੁੰਦੀ ਨਹੀਂ। ਸੋ ਬਾਲ ਪਰਮੇਸ਼ੁਰ ਵਾਹਿਗੁਰੂ ਦੇ ਨਾਮ ਨੂੰ ਉਚਾਰਨ ਕਰਨ ਕਰਕੇ ਬਾਹਨੇ ਦੇ ਅੰਦਰ ਦਇਆ ਭਾਵਨਾ ਉਪਜਦੀ ਹੈ ਅਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ, ਭਾਈ ਹਿਰਦਾ ਸ਼ਾਂਤ ਹੁੰਦਾ, ਅਡੋਲਤਾ ਦੀ ਪ੍ਰਾਪਤੀ ਹੁੰਦੀ, ਦੁੱਖਾਂ ਦਾ ਨਾਸ ਹੁੰਦਾ, ਪਾਪ ਕਰਮਾਂ ਦਾ ਨਾਸ ਹੁੰਦਾ। ਰਸਨਾ ਦੇ ਦੁਆਰਾ ਪਰਮੇਸ਼ੁਰ ਵਾਹਿਗੁਰੂ ਦਾ ਨਾਮ ਜਪਣ ਦੇ ਨਾਲ ਰਸਨਾ ਗੁਣ ਗੋਪਾਲ ਨਿਧ ਗਾਇਨ ਸ਼ਾਂਤ ਸਹਿਜ ਰਹਿਸ ਮਨ ਉਪਜਿਓ ਸਗਲੇ ਦੁੱਖ ਪਲਾਇਣ ਅਤੇ ਹਿਰਦਾ ਜਿਹੜਾ ਖਿੜ ਉੱਠਦਾ ਹੈ। ਅਤੇ ਗੁਰੂ ਪਿਆਰੋ ਜਿਨ੍ਹਾਂ ਦੇ ਹਿਰਡੇ ਦੇ ਅੰਦਰ ਪਰਮੇਸ਼ੁਰ ਦਾ ਨਾਮ ਨਹੀਂ, ਸਤਿਗੁਰੂ ਮਹਾਰਾਜ ਜੀ ਕਹਿੰਦੇ ਹਨ ਭਾਵੇਂ ਸਰਦੀ ਦੀ ਰੁੱਤ ਹੋਵੇ, ਪੋਹ ਦਾ ਮਹੀਨਾ ਕਿਉਂ ਨਾ ਹੋਵੇ, ਚੰਦਨ ਦੀ ਚਾਂਦਨੀ ਰੁੱਤ ਹੋਵੇ, ਅਤੇ ਗੁਰੂ ਪਿਆਰੋ ਬਾਰੇ ਸੀਤਲ ਜਿਹੜਾ ਮਾਹੌਲ ਹੈ, ਸਮਾਂ ਜਿਹੜਾ ਉਹ ਸਾਗਤ ਪੁਰਸ਼ ਦੇ ਹਿਰਦੇ ਨੂੰ ਜਿਹੜਾ ਸ਼ਾਂਤ ਕਰ ਸਕਦਾ ਨਹੀਂ। ਨਾਮ ਦੇ ਦੁਆਰਾ ਹਿਰਦਾ ਜਿਹੜਾ ਸ਼ਾਂਤ ਹੋ ਸਕਦਾ। ਚੰਦਨ ਚਾਂਦਨ ਸਰਦ ਰੁੱਤ ਮੋਲ ਨਾ ਮਿਟੀ ਕਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਸੋ ਬਾਲ ਪਰਮੇਸ਼ੁਰ ਵਾਹਿਗੁਰੂ ਦੇ ਨਾਮ ਨੂੰ ਜਪਣ ਕਰਕੇ ਗੁਰਦੇਵ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ ਹਨ ਜਿਹੜੀ ਮਾਇਆ ਦੀ ਅੱਗ ਅੰਦਰ ਬਲ ਰਹੀ ਹੈ, ਭਾਈ ਮਾਇਆ ਦੀ ਤਪਸ਼ ਦੇ ਨਾਲ ਇਹ ਹਿਰਦਾ ਜਿਹੜਾ ਰਾਤ ਦਿਨ ਸੜ ਰਿਹਾ ਬਲ ਰਹੇ। ਸੋ ਪਰਮੇਸ਼ੁਰ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜ ਕਰਕੇ ਅੰਦਰ ਦੀ ਜਿਹੜੀ ਤਪਸ਼ ਹੈ ਮਿਟ ਸਕਦੀ ਹੈ। ਪਾਹੇ ਬਲੰਦੜੇ ਬੁੱਝ ਗਏ ਰਖੰਦੜੋ ਪ੍ਰਭਆਪ, ਜਿਨ ਉਪਾਈ ਵੇਦਨੀ ਨਾਨਕ ਸੋ ਪ੍ਰਭ ਜਾਪ। ਹੇ ਭਾਈ, ਜਿਸ ਬਾਲ ਪਰਮੇਸ਼ੁਰ ਵਾਹਿਗੁਰੂ ਨੇ ਸ੍ਰਿਸ਼ਟੀ ਨੂੰ ਸਾਜੇ ਅਤੇ ਇਸ ਮਾਇਆ ਨੂੰ ਜਿਹੜਾ ਪੈਦਾ ਕਰਨ ਵਾਲੇ ਉਹ ਸੰਭਾਲ ਪਰਮੇਸ਼ੁਰ ਵਾਹਿਗੁਰੂ ਦੇ ਨਾਮ ਨੂੰ ਜਪਿਆ ਜਾਵੇ, ਉਹ ਸੰਭਾਲ ਪਰਮੇਸ਼ੁਰ ਵਾਹਿਗੁਰੂ ਦੇ ਸਿਮਰਨ ਦੇ ਨਾਲ ਜੁੜਿਆ ਜਾਵੇ, ਤਾਂ ਹੀ ਗੁਰਦੇਵ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ ਹਨ ਜੋ ਬਾਲ ਪਰਮੇਸ਼ੁਰ ਵਾਹਿਗੁਰੂ ਮਾਇਆ ਤੋਂ ਰਹਿਤੇ, ਬੇਕਾਰਾਂ ਤੋਂ ਰਹਿਤੇ, ਭਾਈ ਤਾਂ ਹੀ ਦੇਵ ਜਿਹੜਾ ਹੈ ਇਸ ਮਾਇਆ ਦੇ ਪ੍ਰਭਾਵ ਤੋਂ ਬਚ ਸਕਦੇ। ਸੋ ਪਰਮੇਸ਼ੁਰ ਵਾਹਿਗੁਰੂ ਦੇ ਨਾਮ ਨੂੰ ਉਚਾਰਨ ਕਰਨ ਦੇ ਨਾਲ ਜੋ ਤਿੰਨਾਂ ਲੋਕਾਂ ਦਾ ਪਤੀ ਭਾਈ ਆਪ ਹੀ ਸੁਨ ਸੰਵਾਦੀ ਅਵਸਥਾ ਦੇ ਵਿੱਚ ਰਹਿਣ ਵਾਲੇ ਅਤੇ ਸਭ ਤੋਂ ਸ੍ਰੇਸ਼ਟ ਹੈ, ਸਭ ਤੋਂ ਉੱਤਮ ਹੈ, ਗੁਰਦੇਵ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ ਹਨ ਉਸ ਬਾਲਕ ਦੇ ਨਾਮ ਨੂੰ ਜਪਣਾ ਕਰੀਏ। ਮਸਤਕ ਲੇਖੇ ਜੀਆਂ ਜਗ ਜੋਨੀ, ਸਿਰ ਸਿਰ ਲੇਖ ਸੁਹਾਮੰ। ਅਤੇ ਉਹ ਸੰਭਾਲ ਪਰਮੇਸ਼ੁਰ ਵਾਹਿਗੁਰੂ ਨੇ ਸਭ ਜੀਵਾਂ ਦੇ ਮਸਤਕ ਦੇ ਵਿੱਚ ਜਿਹੜੇ ਲੇਖ ਲਿਖੇ ਹੋਏ ਹਨ, ਅਤੇ ਭਾਈ ਸੰਸਾਰ ਦੇ ਵਿੱਚ ਜੀਵ ਜਿਹੜੇ ਹਨ ਉਹ ਜੁਨਾਂ ਨੂੰ ਪ੍ਰਾਪਤ ਕਰਕੇ ਅਤੇ ਉਹ ਸੰਭਾਲ ਪਰਮੇਸ਼ੁਰ ਵਾਹਿਗੁਰੂ ਦੇ ਲਿਖੇ ਹੋਏ ਮਸਤਕ ਦੇ ਵਿੱਚ ਜਿਹੜੇ ਲੇਖਾਂ ਦੇ ਮੁਤਾਬਕ ਸੰਸਾਰ ਦੇ ਵਿੱਚ ਜਿਹੜਾ ਹੈ ਉਹ ਦੁੱਖ ਸੁੱਖ ਭੋਗ ਰਹੇ ਹਨ, ਸੰਸਾਰ ਦੇ ਵਿੱਚ ਦੁੱਖ ਸੁੱਖ ਜਿਹੜੇ ਹਨ ਉਹ ਸਹਿਣ ਕਰ ਰਹੇ ਹਨ। ਸੋ ਉਹ ਸੰਭਾਲ ਪਰਮੇਸ਼ੁਰ ਵਾਹਿਗੁਰੂ ਦੇ ਹੁਕਮ ਦੇ ਵਿੱਚ ਹੀ ਕਹਿੰਦੇ ਹਨ ਉਸ ਬਾਲਕ ਨੇ ਹੀ ਪਾਈ ਤੇਰੇ ਮਸਤਕ ਦੇ ਵਿੱਚ ਚੰਗੇ ਮੰਦੇ ਲੇਖ ਲਿਖੇ ਹਨ। ਕਰਮ ਸੁਕਰਮ ਕਰਾਏ ਆਪੇ, ਆਪੇ ਭਗਤ ਦ੍ਰਾਮ। ਆਪ ਹੀ ਬਾਲ ਪਰਮੇਸ਼ੁਰ ਵਾਹਿਗੁਰੂ ਪਾਈ ਆਮ ਜਿਹੜੇ ਕਰਮ ਜੀਵਾਂ ਦੇ ਪਾਸੋਂ ਕਰਵਾਉਣ ਵਾਲੇ। ਸੋ ਚੰਗੇ ਕਰਮ ਵੀ ਜਿਹੜੇ ਹਨ, ਸ਼ੁਭ ਕਰਮ ਵੀ ਉਹ ਬਾਲ ਪਰਮੇਸ਼ੁਰ ਵਾਹਿਗੁਰੂ ਆਪ ਹੀ ਕਰਵਾਉਣ ਵਾਲੇ। ਅਤੇ ਗੁਰਦੇਵ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ ਹਨ ਭਾਈ ਇਹ ਗਿਣੇ ਮਿੱਥੇ ਸਵਾਸ ਜੋ ਬਾਲ ਪਰਮੇਸ਼ੁਰ ਵਾਹਿਗੁਰੂ ਨੇ ਤੈਨੂੰ ਦੇਹ ਕਰਕੇ ਤੇਰੇ ਮਸਤਕ ਦੇ ਵਿੱਚ ਲੇਖਾਂ ਨੂੰ ਲਿਖ ਕਰਕੇ ਦੇ ਸੰਸਾਰ ਦੇ ਵਿੱਚ ਭੇਜੇ, ਕਿਸ ਪ੍ਰਕਾਰ ਦੇ ਨਾਲ ਸੰਸਾਰ ਦੇ ਵਿੱਚ ਤੂੰ ਕਰਮ ਕਰਨੇ ਹਨ। ਸੋ ਗੁਰਦੇਵ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ ਹਨ
उस बालक दे हिसाब किताब दे विच है भाई, एक एक कदम जिहड़ा संसार दे विच तो चल रहे, एक एक सवास जिहड़ा संसार दे विच लै रहे, तेना सवासां दे द्वारा जिहड़े चंगे मंदे कर्म कर रहे, ये भाई सब गिणती दे विच लिखे जा रहे हैं। ते गुरदेव पातशाह जी महाराज जी बख्शिश करते हैं इस बार नूं समझाते हुए, रेहबान लेख है चाल है, लेख है बैस है, लेख है लैंदा साह, सदा कीरत कर नानक हर के उभरे सतगुर चरण उटाह। ते भाई सदा बाले परमेश्वर वाहिगुरु की कीर्ति कर, सदा बाले परमेश्वर वाहिगुरु के सिमरन के नाल जुड़ना कर। भाई कहते हैं कि वह आप सधारण कर्म भी जीव के पासों आप करवाने वाले, तो उत्तम कर्म जड़े संसार दे विच दान पुन आदिक जड़े कर्म हैं, सो यह भी मालू परमेश्वर वाहगुरु आप ही जीवों के पासों जीवों के भले वाले जड़े कर्म हैं वह भी आप ही करवाने वाले, तो आप ही गुरु प्यारू अपनी भगती करवाने वाले, अपनी भगती नूं दृढ़ करवाने वाले, अपने प्यारे दे हिरदे दंदर निरंकार परमेश्वर वाहिगुरु अपनी भगती नूं वसाउण वाला है। मनमुख झूठ लह पै मन आपे ज्ञान अगम। ते गुरु प्यारे सतसंग जी उस वाले परमेश्वर वाहिगुरु की भगती करन दे नाल जिन्हां दे हिरदे दंदर वाले परमेश्वर वाहिगुरु ने पक्कियां तौर ते अपनी भगती का प्रकाश कर दिता है, तो निरंकार परमेश्वर वाहिगुरु की प्रेमा भगती करन दे विच जो गुरमुख जन लगे हुए हैं। गुरु प्यारू सागत पुरश भी कहते हैं जेकर भाई गुरमुख जना की संगत विच आ के बैठ जावे, गुरु की शरण दे विच आ जावे, तो निरंकार परमेश्वर वाहिगुरु की बंदगी करन लग जावे। निरंकार की बंदगी करन दे नाल कहते हैं बन दे मैल भी उतरदी, ते मुख दे जड़ी झूठ है भाई ये विकारां रूपी निंदा रूपी। पातशाह जी कहते हैं कि भाई बन दे ते मुख दे जड़ी झूठ है उतर जाती, जेकर मालव परमेश्वर वाहिगुरु के पैर दे विच जीव जड़ा है वह विचरना करे, क्योंकि आप ही मालव परमेश्वर वाहिगुरु अपने अगम अगाध ज्ञान नूं जड़ा है आप ही जीवां दे हिरदे दंदर वरताउण वाले, आप ही अपने ज्ञान दा हिरदे दंदर प्रकाश करन वाले। ते गुरदेव पातशाह जी महाराज जी बख्श करदे हन उस मालक दी बंदगी करन दे नाल भाई मन दे झूठ भी उतरदी है, ते मुख भी जड़ा है भाई जिथे निंदिया कर करके झूठा होया पे, सो निंदिया दे वलों ये मुख भी जड़ा है मुड़ पैंदा है, सो मन करके ते मुख तो उस वाले परमेश्वर वाहिगुरु का नाम जड़ा है वह गुरमुख प्यारे उच्चारण करते हैं। तो गुरु रामदास महाराज जी बख्शिश करते हैं गुरमुख जना दे हिरदे दंदर चावे, जिथे अमृत वेले उठ के इशनान करके जिन्हां दी पाई जल दे नाल सांझे, दरियावां दे नाल जिन्हां दी सांझे, सरोवरां दे नाल जिन्हां दी सांझे, ते इशनान करके अपने मुख तो ते अपने हिरदे तो उस वाले परमेश्वर वाहिगुरु दे नाम नूं उच्चारण करते हैं। चौथे पहर सुबह कह सुरत्या उपजै चाओ, तिन्ना दरियावां स्यों दोस्ती, मन मुख सच्चा नाओ। सो जिहड़े वाले परमेश्वर वाहिगुरु दे पैर दे विच विचरदे हन उस वाले परमेश्वर वाहिगुरु दे पैर नूं मनदे हन, गुरदेव पातशाह जी कहिंदे हन उहनां दे मन ते मुख दी झूठ उतर जांदी है, हिरदे दंदर वाले परमेश्वर वाहिगुरु उहनां दे आप ही अपने ज्ञान नूं वसा दिंदा है। जिन चाखिया सही साध जानण, ज्यों गुंगे मठियाई। जिन्हां ने गुरु प्यारू बाले परमेश्वर वाहिगुरु दे नाम नूं चखे, ते उहनां ने ही इस दा जड़ा है स्वाद मानना कीता, जिवें गुंगा जड़ा कहिंदे हन कि मठियाई खा के
ਅਤੇ ਉਸਦੇ ਸਵਾਦ ਨੂੰ ਜਿਹੜਾ ਹੈ ਬਿਆਨ ਕਰਕੇ ਦੱਸ ਸਕਦਾ ਨਹੀਂ। ਪਾਤ ਕਬੀਰ ਸਾਹਿਬ ਜੀ ਬਖਸ਼ਿਸ਼ ਕਰਦੇ ਹਨ, ਕਹੋ ਕਬੀਰ ਗੂੰਗੇ ਗੁੜ ਖਾਇਆ ਪੁੱਛੇ ਤੇ ਕਿਆ ਕਹੀਏ। ਗੁਰੂ ਪਿਆਰੂ ਜਿਵੇਂ ਕਹਿੰਦੇ ਹਨ ਕਿ ਗੂੰਗਾ ਮਨੁੱਖ ਜਿਹੜਾ ਹੈ ਉਹ ਮਠਿਆਈ ਨੂੰ ਮਿੱਠੇ ਨੂੰ ਖਾ ਕਰਕੇ ਅਤੇ ਉਸਦੇ ਸਵਾਦ ਨੂੰ ਜਿਹੜਾ ਹੈ ਬਿਆਨ ਕਰਕੇ ਦੱਸ ਸਕਦਾ ਨਹੀਂ। ਇਵੇਂ ਹੀ ਵਾਲੇ ਪਰਮੇਸ਼ੁਰ ਵਾਹਿਗੁਰੂ ਦੇ ਨਾਮ ਦਾ ਰਸ ਹੈ ਜਿਨ੍ਹਾਂ ਨੇ ਬਾਣੇ, ਫਿਰ ਉਹ ਕਹਿੰਦੇ ਹਨ ਭਾਈ ਇਹ ਰਸ ਜਿਹੜਾ ਹੈ ਇਹ ਸਭ ਤੋਂ ਉੱਤਮ ਹੈ, ਸਭ ਤੋਂ ਸਰਮੌਰ ਹੈ। ਅਤੇ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਹਨ ਸੰਸਾਰ ਦੇ ਜਿਹੜੇ ਸਭ ਪਦਾਰਥ ਮਿੱਠੇ, ਅਤੇ ਗੁਰੂ ਪਿਆਰੂ ਜਿਤਨੇ ਵੀ ਸੰਸਾਰ ਦੇ ਮਿੱਠੇ ਸਵਾਦਲੇ ਪਦਾਰਥ ਹਨ ਇਹ ਨਾਮ ਦਾ ਰਸ ਸਭ ਤੋਂ ਉੱਤਮ ਅਤੇ ਸ਼੍ਰੋਮਣੀ ਹੈ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਵਾਖਿਓ ਮਾਜਾ ਦੁੱਧ ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁੱਧ। ਗੁਰੂ ਪਿਆਰੂ ਕਹਿੰਦੇ ਹਨ ਕਿ ਸ਼ਹਿਦ ਖੰਡ ਗੁੜ ਅਤੇ ਮੱਝ ਦਾ ਦੁੱਧ ਜਿਹੜਾ ਇਹ ਸਭ ਤੋਂ ਮਿੱਠੇ ਹਨ, ਅਤੇ ਪਰੰਤੂ ਜਿਹੜਾ ਹੈ ਪਰਮੇਸ਼ੁਰ ਵਾਹਿਗੁਰੂ ਦੇ ਨਾਮ ਦੇ ਤੁੱਲ ਨਹੀਂ, ਨਾਮ ਦੀ ਇਹ ਬਰੋਬਰਤਾ ਕਰ ਸਕਦੇ ਨਹੀਂ। ਅਤੇ ਜਿਨ੍ਹਾਂ ਨੇ ਪਰਮੇਸ਼ੁਰ ਵਾਹਿਗੁਰੂ ਦੇ ਨਾਮ ਨੂੰ ਚੱਖੇ ਉਹ ਇਸੇ ਸਵਾਦ ਦੇ ਬਾਰੇ ਜਾਣਦੇ ਹਨ, ਇਸੇ ਸਵਾਦ ਨੂੰ ਬਿਆਨ ਕੀਤਾ ਜਾ ਸਕਦਾ ਨਹੀਂ। ਅਕਥੇ ਕਾ ਕਿਆ ਕਥੀਏ ਭਾਈ ਚਾਲੂ ਸਦਾ ਰਜਾਈ। ਉਹ ਬਾਲ ਪਰਮੇਸ਼ੁਰ ਵਾਹਿਗੁਰੂ ਜਿਹੜਾ ਅਕਾਥ ਹੈ ਅਤੇ ਅਕਾਥ ਨੂੰ ਜਿਹੜਾ ਹੈ ਉਹ ਕਦੇ ਵੀ ਇਸ ਰਸਨਾ ਦੇ ਦੁਆਰਾ ਉਹ ਬਿਆਨ ਕੀਤਾ ਜਾ ਸਕਦਾ ਨਹੀਂ, ਕਥਿਆ ਜਾ ਸਕਦਾ ਨਹੀਂ। ਪੂਰਨ ਤੌਰ 'ਤੇ ਉਸ ਬਾਲ ਪਰਮੇਸ਼ੁਰ ਵਾਹਿਗੁਰੂ ਦੇ ਬਾਰੇ ਦੱਸਿਆ ਜਾ ਸਕਦਾ ਨਹੀਂ। ਕੇਵਲ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ ਹਨ ਭਾਈ ਉਹ ਸੰਭਾਲੇ ਪਰਮੇਸ਼ੁਰ ਵਾਹਿਗੁਰੂ ਦੇ ਹੁਕਮ ਦੇ ਵਿੱਚ ਚੱਲਣਾ ਬਣਦਾ। ਸਦਾ ਹੀ ਕਹਿੰਦੇ ਹਨ ਉਸ ਮਾਲਕ ਦੀ ਰਜ਼ਾ ਦੇ ਵਿੱਚ ਚੱਲਣਾ ਕਰੋ। ਗੁਰਦਾਤਾ ਮਿਲੇ ਤਾਂ ਮਤ ਹੋਵੇ ਨਿਗੁਰੇ ਮਤ ਨਾ ਕਾਈ। ਗੁਰੂ ਪਿਆਰੂ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਜਿਹੜੇ ਲੋਹ ਪਰਲੋਕ ਦੇ ਦਾਤੇ ਹਨ, ਸਤਿਗੁਰਾਂ ਦਾ ਮਿਲਾਪ ਜਿਹੜਾ ਹੈ ਪ੍ਰਾਪਤ ਹੋਵੇ ਅਤੇ ਫਿਰ ਹੀ ਜਿਹੜਾ ਹੈ ਗੁਰੂ ਕੀ ਮਾਤ ਪ੍ਰਾਪਤ ਹੁੰਦੀ, ਫਿਰ ਇਹ ਭਾਈ ਇਸ ਗੱਲ ਦੀ ਸੋਝੀ ਆਉਂਦੀ ਹੈ, ਅਕਾਥ ਪਰਮੇਸ਼ੁਰ ਵਾਹਿਗੁਰੂ ਦੇ ਬਾਰੇ ਫਿਰ ਇਹ ਪਤਾ ਲੱਗਦਾ ਜਦੋਂ ਗੁਰੂ ਦਾਤੇ ਦੇ ਚਰਨਾਂ ਦੇ ਨਾਲ ਮਿਲਾਪ ਬਣ ਆਵੇ, ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਦੇ ਸ਼ਰਨ ਦੇ ਵਿੱਚ ਜੀਵ ਆ ਜਾਵੇ। ਅਤੇ ਜਿਹੜਾ ਨਿਗੁਰਾ ਪੁਰਖ ਹੈ, ਨਿਗੁਰੇ ਪੁਰਖ ਨੂੰ ਕਹਿੰਦੇ ਹਨ ਕਿ ਅਕਲ ਮਤ ਨਹੀਂ, ਨਿਗੁਰੇ ਨੂੰ ਕਹਿੰਦੇ ਹਨ ਕਿ ਸੋਝੀ ਨਹੀਂ, ਅਤੇ ਨਿਗੁਰਾ ਪੁਰਖ ਜਿਹੜਾ ਭਾਈ ਉਸਦਾ ਉਧਾਰ ਵੀ ਹੋ ਸਕਦਾ ਨਹੀਂ, ਤਾਂ ਰਾਸੇ ਲੱਖ ਜੁਨਾਂ ਦੇ ਵਿੱਚ ਉਸਨੂੰ ਭਟਕਣਾ ਪੈਂਦਾ। ਅਤੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ ਨਿਗੁਰੇ ਪੁਰਖ ਦਾ ਹਿਰਦਾ ਵੀ ਜਿਹੜਾ ਹੈ ਸ਼ਾਂਤ ਨਹੀਂ, ਰਾਤ ਦਿਨ ਵਿਕਾਰਾਂ ਦੀ ਅਗਨੀ ਦੇ ਨਾਲ ਤਪਦਾ ਰਹਿੰਦਾ ਹੈ। ਨਿਗੁਰੇ ਕਉ ਗਤ ਕਾਈ ਨਾਹੀ ਅਵਗਣ ਮੁੱਠੇ ਚੋਟਾ ਖਾਹੀ, ਗੁਰ ਕੈ ਸ਼ਬਦ ਸੁਖ ਸ਼ਾਂਤ ਸਰੀਰ ਗੁਰਮੁਖ ਤਾਕੋ ਲੱਗੇ ਨਾ ਪੀਰ। ਗੁਰੂ ਦੇ ਸ਼ਬਦ ਦੇ ਦੁਆਰਾ ਹੀ ਹਿਰਦਾ ਜਿਹੜਾ ਸ਼ਾਂਤ ਹੋ ਸਕਦਾ, ਟਿਕ ਸਕਦਾ। ਗੁਰੂ ਦੇ ਸ਼ਰਨ ਦੇ ਵਿੱਚ ਆਉਣ ਦੇ ਨਾਲ ਹੀ ਭਾਈ ਚੰਗੀ ਮਾਤ ਦੀ ਪ੍ਰਾਪਤੀ ਹੋਣੀ ਹੈ। ਇਸ ਦਰ 'ਤੇ ਆ ਕਰਕੇ ਹੀ ਜੀਵਨ ਨੂੰ ਅਕਲ ਆਉਂਦੀ। ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਗੁਰੂ ਦੁਆਰੇ ਹੋਈ ਸੋਝੀ ਪਾਏ ਸੀ, ਇਹ ਤਾਂ ਦੁਆਰੇ ਧੋਈ ਅੱਛਾ ਹੋਏ ਸੀ। ਅਤੇ ਮਾਤ ਬੁੱਧੀ ਜਿਹੜੀ ਵਿਕਾਰਾਂ ਦੇ ਨਾਲ ਮਲੀਨ ਹੋਈ ਪਈ ਹੈ, ਭਾਈ ਗੁਰੂ ਦੇ ਦਰ 'ਤੇ ਆ ਕਰਕੇ ਹੀ ਇਸ ਨੂੰ ਧੋਤਾ ਜਾ ਸਕਦਾ ਹੈ। ਜਿਉਂ ਚਲਾਹੇ ਤੂੰ ਚੱਲ ਹੈ ਭਾਈ ਹੋਰ ਕਿਆ ਕੋ ਕਰੇ ਚਤੁਰਾਈ। ਉਹ ਮਾਲ ਪਰਮੇਸ਼ੁਰ ਵਾਹਿਗੁਰੂ ਭਾਈ ਆਪਣੇ ਪਿਆਰਿਆਂ ਨੂੰ ਜਿਵੇਂ ਸੰਸਾਰ ਦੇ ਵਿੱਚ ਚਲਾ ਰਹੇ ਉਵੇਂ ਹੀ ਸੰਸਾਰ ਦੇ ਵਿੱਚ ਚੱਲਦੇ ਹਨ, ਆਪਣੀ ਮਾਤ ਦੇ ਅਨੁਸਾਰ ਜਿਹੜਾ ਹੈ ਚੱਲਦੇ ਨਹੀਂ। ਆਪਣੀ ਕਿਸੇ ਪ੍ਰਕਾਰ ਦੀ ਉਹਨਾਂ ਦੀ ਸੰਸਾਰ ਦੇ ਵਿੱਚ ਚਤੁਰਾਈ ਨਹੀਂ। ਗੁਰੂ ਪਿਆਰੋ ਉਹਨਾਂ ਨੇ ਆਪਣੀਆਂ ਚਤੁਰਾਈਆਂ ਨੂੰ ਆਪਣੀਆਂ ਸਿਆਣਪਾਂ ਨੂੰ ਜਿਹੜਾ ਹੈ ਉਹ ਤਿਆਗਿਆ ਹੋਏ, ਗੁਰੂ ਕੀ ਬਾਤ ਨੂੰ ਜਿੱਥੇ ਤਾਰਨ ਕੀਤਾ ਹੋਏ, ਕਿਉਂਕਿ
गुरु परमेश्वर वाहिगुरु दे अगे जड़ा है वह गुरु प्यारो किसे प्रकार की कोई चलाकी चलती नहीं, किसे प्रकार की जड़ी है वह चतुराई चलती नहीं। मनमुखी जीव संसार दे विच अनेक प्रकार दी चतुराइयां कर रहे भाई अपने हिरडे दंदर छल कपट नूं तारण किया हो ते नुगुरा पुरख जड़ा भाई ना ही उसे मन नूं टिका होए। गुरदेव पातशाह जी महाराज जी बख्शिश करते हैं दिन के हिरदे नाही हर स्वामी ते बिगड़ रूप बेरगटी ज्यों नगुरा बातां जाने वो हर दरगे है प्रस्ती। अपनिया चतुराइया के नाल संसार दे च बड़िया गल्लां करदे गुरु प्यारू सतगुरां दे वचनां नूं भी जड़ा है वो चुठला दिंदे। मनमुखी जीव जड़ा है नगुरा पुरख इस प्रकार दे गुरु पातशाह जी महाराज जी के वचना जड़ा मनण वास्ते संसार दे विच तैयार नहीं ते गुरु के प्यारे जड़े हन भाई उन्होंने अपने चतुराई नूं त्याग करके ते जिवें बाल परमेश्वर वाहिगुरु का हुक्म है जिवें गुरु पातशाह जी महाराज जी हुक्म करते हैं उपदेश देंदे हन उस प्रकार नाल चलदे हन। इक भरम भुलाए एक भगती राते तेरा खेल अपारा। उस बाल परमेश्वर वाहिगुरु की खेड के बारे जड़ा है वह जाने जा सकता नहीं। एक ना नू संसार दे विच परम भुलेखिया दे विच पाया हुए ते एक ना नू बाल परमेश्वर वाहिगुरु ने अपनी भगती करन दे विच लाया हुए। एक ना नू गुरु पातशाह जी महाराज जी के चरणों का ओट आसरा दिता है साध संगत दे नाल एकना दा मेल मिलाप करवा दिता है ते सतगुरु पातशाह जी महाराज जी कहिंदे हन हे माल परमेश्वर वाहिगुरु जी एक संसार दे विच खजल खवार हो रहे हन ते एकना नू तुसीं अपनी भगती का रंग चाड़िया होए तुहाडे खेड दे बारे कोई जाण सकदा नहीं। तुहाडे कहिंदे हन कि खेड दा पर वार पाया जा सकता नहीं। लाए तेहा फल पाया तू हुक्म चलावन हरा। बाल परमेश्वर वाहिगुरु जी जिस पासे तुसी जीवा नू लाया हुए ते उस प्रकार दे नाल संसार दे विच जीव भाई फल दे प्राप्ति करे। सो जेकर गुरु पातशाह जी महाराज जी के चरणों के नाल जोड़िया हुए तो वह नाम रंग दे विच रंग करके ते लाहे दे प्राप्ति संसार दे च कर रहे हैं ते मनमुखी जीव जड़ा है वह संसार दे विच पाप कर्मां नूं खट रहे संसार दे विच मंदे कर्म कर रहा है। सेवा करे जे कुछ होवे अपना जो पिंड तुम्हारा। सतगुरु पातशाह जी महाराज जी बख्शिश करते हैं हे माल परमेश्वर वाहिगुरु जी संसार दे विच कहिंदे हन कि जो भी दिता होया तुहाडे ते कहिंदे हन इस तन दे द्वारा इस मन दे द्वारा तन पदार्थ दे द्वारा तुहाडी सेवा दे विच जिहड़ा है जुड़दा करिए क्योंकि संसार दे विच कोई अपना नहीं सब दातां जड़ियां हन ये तुहाडियां ही दित्तियां होईयां हन ते मनमुखी जीव जड़ा पाई वह बेअंत दातां दी प्राप्ति करके फिर भी ना शुकर है फिर भी माल परमेश्वर वाहिगुरु का शुकराना करदा नहीं किधरे एक अद्धी दात की प्राप्ति ना होवे ते मालिक परमेश्वर वाहिगुरु दे वल्लों मुख मोड़ लैंदा है गुरु तो बेमुख हो जांदा है ते सतगुरु पातशाह जी महाराज जी कहिंदे हन हे जीव जेकर माल परमेश्वर वाहिगुरु तेरे पासों पहलियां वस्तुआं भी जड़ियां हन वह खो लवे ते फिर संसार दे विच की कर सकदे यह सब दातां उस मालिक दीआं दित्तियां होईआं हन। दास वस्तु ले पातशाह पावे एक बस कारण बेखोट गवावे एक पीना दे दस फी हिरले तो मूड़ा कहो कहा करे ते कहिंदे हन हे मूर्ख जी फिर के करेगा जेकर बाकी दियां दातां भी जड़ियां तेरे पासों खो लवे उस मालिक का शुकराना कर
ਜੋ ਤੈਨੂੰ ਸੰਸਾਰ ਦੇ ਵਿੱਚ ਇਹ ਸੁੰਦਰ ਸਰੀਰ ਦੇਣ ਵਾਲੇ ਇਸ ਦੇ ਅੰਦਰ ਜਿੰਦ ਜਾਨ ਪਾਈ ਹੈ, ਧਨ ਪਦਾਰਥ ਦਿੱਤਾ ਹੈ, ਸੁੰਦਰ ਮਹਿਲ ਬਾੜੀਆਂ ਦਿੱਤੇ ਹਨ, ਜ਼ਮੀਨ ਜਾਇਦਾਦ ਦਿੱਤੀ ਹੈ, ਉਸ ਮਾਲਕ ਦਾ ਸ਼ੁਕਰਾਨਾ ਕਰ। ਸਤਿਗੁਰ ਮਿਲਿਆ ਕਿਰਪਾ ਕੀਨੀ, ਅੰਮ੍ਰਿਤ ਨਾਮ ਅਧਾਰਾ। ਭਾਈ ਸਤਿਗੁਰਾਂ ਦੇ ਮਿਲਾਪ ਦੇ ਸਦਕਾ ਕਹਿੰਦੇ ਹਨ ਜਿਹੜਾ ਅੰਮ੍ਰਿਤ ਨਾਮ ਹੈ, ਜਿਸ ਦਾ ਭਾਈ ਸੰਸਾਰ ਦੇ ਵਿੱਚ ਆਸਰੇ, ਕਿਉਂਕਿ ਨਾਮ ਦੇ ਆਸਰੇ ਹੀ ਸਾਰੇ ਖੰਡ ਬ੍ਰਹਿਮੰਡ ਟਿਕੇ ਹੋਏ ਹਨ। ਗੁਪਤ ਰੂਪ ਦੇ ਵਿੱਚ ਪਰਮੇਸ਼ੁਰ ਵਾਹਿਗੁਰੂ ਦਾ ਨਾਮ ਜਿਹੜਾ ਸੰਸਾਰ ਦੇ ਵਿੱਚ ਵਰਤ ਰਹੇ, ਅਤੇ ਗੁਰਦੇਵ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ ਹਨ ਗੁਰੂ ਦੇ ਦਰ ਤੋਂ ਜੋ ਉਜਾਗਰ ਹੁੰਦੇ, ਨਾਮ ਦੇ ਆਸਰੇ ਹੀ ਸਾਰੇ ਖੰਡ ਬ੍ਰਹਿਮੰਡ ਟਿਕੇ ਹੋਏ ਹਨ। ਨਾਮ ਕੇ ਤਾਰੇ ਖੰਡ ਬ੍ਰਹਿਮੰਡ, ਅਤੇ ਨਾਮ ਆਸਰੇ ਹੀ ਭਾਈ ਜੋ ਬੇਅੰਤ ਹੈ, ਨਾਮ ਦਾ ਖਜ਼ਾਨਾ ਪਾਤਸ਼ਾਹ ਜੀ ਕਹਿੰਦੇ ਹਨ। ਅੰਮ੍ਰਿਤ ਰੂਪੀ ਨਾਮ ਜਿਹੜਾ ਗੁਰੂ ਨੇ ਦਿਆ ਕਿਰਪਾ ਕੀਤੀ ਹੈ ਸਤਿਗੁਰਾਂ ਦੇ ਮਿਲਾਪ ਦੇ ਸਦਕਾ, ਇਹ ਅਪਾਰ ਪਰਮੇਸ਼ਰ ਦਾ ਅੰਮ੍ਰਿਤ ਰੂਪੀ ਨਾਮ ਪ੍ਰਾਪਤ ਹੋਇਆ ਹੈ। ਗਗਨ ਅੰਤਰ ਵਸਿਆ ਗੁਣ ਪ੍ਰਗਾਸਿਆ ਹੈ, ਗੁਣ ਮੈਂ ਗਿਆਨ ਧਿਆਨ। ਜਦੋਂ ਗੁਰੂ ਨੇ ਦਿਆ ਕਿਰਪਾ ਕਰਕੇ ਕਹਿੰਦੇ ਹਨ ਹਿਰਡੇ ਰੂਪੀ ਆਕਾਸ਼ ਦੇ ਅੰਦਰ ਭਾਈ ਜਿਹੜਾ ਹੈ ਵਾਲੇ ਪਰਮੇਸ਼ੁਰ ਵਾਹਿਗੁਰੂ ਨੂੰ ਦਿਖਾਉਣਾ ਕੀਤਾ, ਫਿਰ ਇਹ ਕਹਿੰਦੇ ਹਨ ਕਿ ਭਾਈ ਗੁਣਾਂ ਦਾ ਪ੍ਰਕਾਸ਼ ਹੁੰਦਾ ਅਤੇ ਗੁਣਾਂ ਦੇ ਦੁਆਰਾ ਦੇਵ ਸੰਭਾਲ ਗੁਣਾਂ ਦੇ ਖਜ਼ਾਨੇ ਨਿਰੰਕਾਰ ਪਰਮੇਸ਼ੁਰ ਵਾਹਿਗੁਰੂ ਦੇ ਚਰਣਾਂ ਦੇ ਵਿੱਚ ਸਮਾਈ ਹਾਸਲ ਕਰ ਲੈਂਦੇ। ਗੁਰੂ ਗੁਰੂ ਜਪਦਿਆਂ ਹੋਏ ਗੁਰੂ ਦੇ ਚਰਣਾਂ ਦੇ ਵਿੱਚੋਂ ਗਿਆਨ ਦੀ ਪ੍ਰਾਪਤੀ ਕਰਕੇ, ਗੁਰੂ ਦੇ ਚਰਣਾਂ ਦੇ ਵਿੱਚੋਂ ਧਿਆਨ ਦੀ ਪ੍ਰਾਪਤੀ ਕਰਕੇ ਗੁਰੂ ਪਿਆਰੋ ਕਿਵੇਂ ਉਹ ਸੰਭਾਲੇ ਪਰਮੇਸ਼ੁਰ ਵਾਹਿਗੁਰੂ ਦੇ ਚਰਨਾਂ ਦੇ ਨਾਲ ਆਪਣੇ ਮਨ ਚੇਤ ਨੂੰ ਜੋੜਨੇ। ਪਾਤਸ਼ਾਹ ਜੀ ਕਹਿੰਦੇ ਹਨ ਜਦੋਂ ਯੁਗਤੀ ਦਾ ਪਤਾ ਲੱਗ ਜਾਵੇ ਫਿਰ ਇਹ ਜੀਵ ਉਹ ਸੰਭਾਲੇ ਪਰਮੇਸ਼ੁਰ ਵਾਹਿਗੁਰੂ ਜੋ ਗੁਣਾਂ ਦਾ ਖਜ਼ਾਨੇ, ਉਸ ਗੁਣਾਂ ਕੇ ਖਜ਼ਾਨੇ ਦੇ ਚਰਨਾਂ ਦੇ ਵਿੱਚ ਸਮਾਇਆ ਰਹਿੰਦਾ ਹੈ। ਨਾਮ ਮਨ ਭਾਵੇ ਕਹਿ ਕਹਵੇ ਤਤ ਤਤ ਵਖਾਨੰ। ਭਾਈ ਫਿਰ ਨਾਮ ਹੀ ਮਨ ਨੂੰ ਚੰਗਾ ਲੱਗਦਾ ਅਤੇ ਨਾਮ ਦੇ ਹੀ ਵਿਚਾਰ ਕਰਦਾ, ਕਿਉਂਕਿ ਨਾਮ ਹੀ ਤਤ ਚੋੜ ਹੈ, ਨਾਮ ਹੀ ਭਾਈ ਇਹ ਸਭ ਦਾ ਮੂਲ ਹੈ। ਅਤੇ ਗੁਰਦੇਵ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ ਹਨ ਨਾਮ ਹੀ ਜਿਹੜਾ ਹੈ ਮਨ ਨੂੰ ਚੰਗਾ ਲੱਗਦਾ, ਨਾਮ ਦੇ ਹੀ ਵਿਚਾਰ ਕਰਦਾ, ਨਾਮ ਨੂੰ ਹੀ ਭਾਈ ਆਪਣੀ ਰਸਨਾ ਤੋਂ ਵਿਖਿਆਨ ਕਰਦਾ ਅਤੇ ਨਾਮ ਨੂੰ ਹੀ ਆਪਣੀ ਰਸਨਾ ਤੋਂ ਉਚਾਰਨ ਕਰਦਾ ਗੁਰੂ ਕੇ ਪਿਆਰਿਆਂ ਦੇ ਨਾਲ ਮਿਲ ਕਰਕੇ, ਅਤੇ ਫਿਰ ਭਾਈ ਸਦਾ ਹੀ ਆਪਣੀ ਰਸਨਾ ਤੋਂ ਕਹਿੰਦਾ ਹੈ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ। ਜਦੋਂ ਗੁਰੂ ਦੀ ਦਇਆ ਕਿਰਪਾ ਹੋ ਜਾਵੇ ਫਿਰ ਮਨ ਨੂੰ ਜਿਹੜਾ ਹੈ ਪਰਮੇਸ਼ੁਰ ਵਾਹਿਗੁਰੂ ਦਾ ਨਾਮ ਹੀ ਪਾਉਂਦਾ ਹੈ, ਨਾਮ ਨੂੰ ਹੀ ਰਸਨਾ ਤੋਂ ਕਹਿੰਦਾ ਹੈ, ਨਾਮ ਦੇ ਹੀ ਵਿਚਾਰ ਕਰਦਾ ਹੈ। ਗੁਰੂ ਪਿਆਰੋ ਨਾਮ ਨੂੰ ਹੀ ਕਹਿੰਦੇ ਹਨ ਕਿ ਆਪਣੀ ਰਸਨਾ ਤੋਂ ਵਖਿਆਨ ਕਰਦਾ ਹੈ। ਗੁਰ ਪੀਰਾ ਗਹਿਰ ਗੰਭੀਰਾ ਬਿਨ ਸ਼ਬਦ ਜਗ ਬਹੁਰਾ ਨਹੀਂ। ਗੁਰੂ ਕਾ ਸ਼ਬਦ ਹੀ ਕਹਿੰਦੇ ਹਨ ਕਿ ਭਾਈ ਗੁਰੂ ਪੀਰ ਹੈ, ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੋ ਗਹਿਰ ਗੰਭੀਰ ਹਿਰਦੇ ਵਾਲੇ ਹਨ, ਅਤੇ ਬਿਨਾਂ ਗੁਰੂ ਦੇ ਸ਼ਬਦ ਤੋਂ ਸਭ ਜਗਤ ਜਿਹੜਾ ਹੈ ਬੌਰਿਆਂ ਦੇ ਸਮਾਨ ਹੈ, ਸ਼ੁਦਾਈਆਂ ਦੇ ਸਮਾਨ ਹੈ। ਭਾਈ ਗੁਰੂ ਦੇ ਸ਼ਬਦ ਤੋਂ ਬਗੈਰ ਸਭ ਜੀਵ ਮੂਰਖ ਬਿਰਤੀ ਨੂੰ ਸੰਸਾਰ ਦੇ ਵਿੱਚ ਤਾਰਨ ਕੀਤਾ ਹੋਏ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ। ਭਾਈ ਗੁਰੂ ਕਾ ਸ਼ਬਦ ਹੀ ਕਹਿੰਦੇ ਹਨ ਗਹਿਰ ਗੰਭੀਰ ਹੈ, ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਮਹਾਨ ਜੋ ਪੀਰਾਂ ਦੇ ਪੀਰ ਹਨ, ਅਤੇ ਗੁਰਦੇਵ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ ਹਨ ਜਿਨ੍ਹਾਂ ਦੇ ਦਰ ਤੋਂ ਜਿਹੜਾ ਹੈ ਸ਼ਬਦ ਦੇ ਰੂਪ ਦੇ ਵਿੱਚ ਨਾਮ ਦਾ ਖਜ਼ਾਨਾ ਜੀਵਾਂ ਨੂੰ ਪ੍ਰਾਪਤ ਹੁੰਦਾ ਹੈ। ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਹੀ ਗਹਿਰ ਗੰਭੀਰ ਹਨ। ਪੂਰਾ ਬੈਰਾਗੀ ਸਹਿਜ ਸੁਭਾਗੀ ਸਚ ਨਾਨਕ ਮਨ ਮਨੰਗ। ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਅਖੀਰਲੇ ਬੰਦਾਂ ਦੇ ਦੁਆਰਾ ਆਪਣੀ ਮੋਹਰ ਛਾਪ ਲਾਉਂਦਿਆਂ ਹੋਏ ਬਖਸ਼ਿਸ਼ ਕਰਦੇ ਹਨ। ਭਾਈ ਉਹ ਪਾਗਾਂ ਵਾਲੇ ਹਨ, ਉਹਨਾਂ ਨੂੰ ਸਹਿਜ ਦੀ ਅਵਸਥਾ ਪ੍ਰਾਪਤ ਹੈ ਅਤੇ ਉਹ ਇਸ ਸੰਸਾਰ ਦੇ ਵਿੱਚ ਪੂਰਨ ਹਨ, ਵੈਰਾਗੀ ਹਨ, ਪੂਰਨ ਵੈਰਾਗੀ ਹਨ, ਸਹਿਦੇ ਅਵਸਥਾ ਦੇ ਤਾਰਨੀ ਹਨ, ਜਿਨ੍ਹਾਂ ਦਾ ਮਨ ਜਿਹੜਾ ਹੈ ਨਿਰੰਕਾਰ ਪਰਮੇਸ਼ੁਰ ਵਾਹਿਗੁਰੂ ਦੇ ਨਾਮ ਦੇ ਨਾਲ ਮੰਨ ਗਏ, ਨਿਰੰਕਾਰ ਦੇ ਚਰਨਾਂ ਦੇ ਨਾਲ ਪਤੀਜ ਗਏ, ਅਤੇ ਗੁਰੂ ਪਿਆਰੋ ਇਹ ਨਾਮ ਦੇ ਨਾਲ ਜਿਨ੍ਹਾਂ ਦਾ ਮਨ ਪਤੀਜ ਗਏ ਫਿਰ ਜਾਤ ਪਾਤ ਦਾ ਜਿਹੜਾ ਸੰਸਾਰ ਦੇ ਵਿੱਚ ਵਖਰੇਵਾ ਨਹੀਂ, ਕੋਈ ਵੀ ਜਾਤ ਸ਼੍ਰੇਣੀ ਬਲ ਮਲ ਪਰਮੇਸ਼ੁਰ ਵਾਹਿਗੁਰੂ ਦੀ ਬੰਦਗੀ ਕਰਕੇ ਅਤੇ ਪਰਮ ਪਾਤ ਦੀ ਉੱਚੀ ਆਤਮਿਕ ਅਵਸਥਾ ਦੀ ਪ੍ਰਾਪਤੀ ਕਰ ਸਕਦੇ। ਅਤੇ ਗੁਰੂ ਪਿਆਰੋ ਸੰਸਾਰ ਦੇ ਜੀਵਾਂ ਨੇ ਉਹਨਾਂ ਪਰਮੇਸ਼ੁਰ ਵਾਹਿਗੁਰੂ ਦੇ ਪਿਆਰਿਆਂ ਨੂੰ ਮਾੜਾ ਕਹਿ ਭਾਈ ਜਿਨ੍ਹਾਂ ਨੇ ਬੰਦਗੀ ਕਰਕੇ ਉੱਤਮ ਪਦਵੀ ਦੀ ਪ੍ਰਾਪਤੀ ਕਰ ਲਈ, ਅਤੇ ਗੁਰਦੇਵ ਪਾਤਸ਼ਾਹ ਜੀ ਮਹਾਰਾਜ ਜੀ ਪਾਤ ਕਬੀਰ ਸਾਹਿਬ ਜੀ ਜਿਨ੍ਹਾਂ ਨੇ ਭਾਈ ਨਿਰੰਕਾਰ ਦੀ ਬੰਦਗੀ ਕਰਕੇ ਭਾਵੇਂ ਨੀਵੀਂ ਜਾਤ ਦੇ ਵਿੱਚ ਜਿਹੜਾ ਹੈ ਜਨਮ ਲਏ, ਨਿਰੰਕਾਰ ਦੀ ਬੰਦਗੀ ਕਰਕੇ ਜਦੋਂ ਉੱਤਮ ਪਦਵੀ ਦੀ ਪ੍ਰਾਪਤੀ ਕੀਤੀ ਅਤੇ ਜਾਤ ਅਭਿਮਾਨੀ ਸੰਸਾਰ ਦੇ ਵਿੱਚ ਜਿਹੜੇ ਸਨ ਭਾਈ ਉਹਨਾਂ ਨੂੰ ਸੰਸਾਰ ਦੇ ਵਿੱਚ ਚੰਗਾ ਲੱਗਾ ਨਹੀਂ, ਅਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਹਨ ਜੇਕਰ ਸੰਸਾਰ ਦੇ ਲੋਕਾਂ ਨੂੰ ਚੰਗਾ ਲੱਗਦਾ ਨਹੀਂ ਤਾਂ ਭਾਈ ਸਾਨੂੰ ਪਰਵਾਹ ਨਹੀਂ, ਕਿਉਂਕਿ ਸਾਡਾ ਮਨ ਨਿਰੰਕਾਰ ਦੇ ਚਰਨਾਂ ਦੇ ਨਾਲ ਪਤੀਜ ਗਿਆ। ਕਹਿ ਕਬੀਰ ਮਨ ਬਾਨਿਆ, ਮਨ ਬਾਨਿਆ ਤੋ ਹਰ ਜਾਨਿਆ, ਮਨ ਬਾਨੇ ਲੋਕ ਨਾ ਭਤੀਜੇ
ਨਾ ਭਤੀਜੈ ਤਉ ਕਿਆ ਕੀਜੈ। ਅਤੇ ਗੁਰੂ ਪਿਆਰੋ, ਸੰਸਾਰ ਦੇ ਜੀਵਾਂ ਦੀ ਪਰਵਾਹ ਕਰਨੀ ਵੀ ਨਹੀਂ ਚਾਹੀਦੀ। ਜਦੋਂ ਬਾਲਕ ਦੇ ਚਰਨਾਂ ਦੇ ਨਾਲ, ਗੁਰੂ ਕੇ ਚਰਨਾਂ ਦੇ ਨਾਲ ਪ੍ਰੀਤੀ ਪੈ ਜਾਵੇ, ਭਾਵੇਂ ਸੰਸਾਰ ਦੇ ਲੋਕ ਜਿਹੜੇ ਹਨ ਕੁਝ ਵੀ ਕਹੀ ਜਾਣ, ਬਹੁਰਾ ਕਹਿਣ, ਸ਼ੁਦਾਈ ਕਹਿਣ, ਕਿਸੇ ਵੀ ਪ੍ਰਕਾਰ ਦੇ ਲਫਜ਼ ਦੇ ਨਾਲ ਨਿਵਾਜਨਾ ਕਰਨ। ਅਤੇ ਗੁਰਦੇਵ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ ਹਨ, ਸੰਸਾਰ ਦੇ ਲੋਕਾਂ ਦੀ ਪਰਵਾਹ ਨਾ ਕਰ। ਲੋਕਾਂ ਨੇ ਕੇ ਚਤੁਰਾਈ ਉਪਮਾ ਤੇ ਬੈ ਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਟਾਰ। ਭਾਵੇਂ ਕੋਈ ਚੰਗਾ ਕਹੇ ਚਾਹੇ ਮਾੜਾ ਕਹੇ, ਗੁਰੂ ਪਿਆਰੂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆਪਣੇ ਆਪ ਨੂੰ ਜਿਹੜਾ ਸਮਰਪਣ ਕਰੀਏ, ਬਾਣੀ ਬਾਣੀ ਦੇ ਤਾਰਨੀ ਬਣੀਏ, ਖੰਡੇ ਕੇ ਪਾਤਸ਼ਾਹ ਕੇ ਸਿੰਘ ਸੱਜੀਏ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੁੜੀਏ। ਸੋ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਕਿਰਪਾ ਕਰਨ, ਸਭ ਸੰਗਤਾਂ ਦੇ ਸਿਰ 'ਤੇ ਮਿਹਰ ਪਰਿਆਤ ਰੱਖਣ ਜੀ, ਦਰੋਂ ਕਰੋਂ ਰਾਮਦਾਨ, ਗੁਰਸਿੱਖੀ ਜੀਵਨ ਦੀ ਦਾਤ ਬਖਸ਼ ਕੇ ਨਿਹਾਲ ਕਰਨ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫ਼ੀ ਬਖਸ਼ਣੇ ਜੀ। ਗੁਰੂ ਅਤੇ ਗੁਰੂ ਕੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ ਆਪ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਪੰ ਗੁਰ ਪ੍ਰਸਾਦ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਪੰ ਗੁਰ ਪ੍ਰਸਾਦ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਪੰ ਗੁਰ ਪ੍ਰਸਾਦ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਪੰ ਗੁਰ ਪ੍ਰਸਾਦ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਪੰ ਗੁਰ ਪ੍ਰਸਾਦ। ਸਤਨਾਮ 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 ਜੀ ਵਾਹਿਗੁਰੂ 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 ਜੀ ਜਪੋ ਸਤਨਾਮ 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 ਜੀ ਵਾਹਿਗੁਰੂ ਵਾਹਿਗੁਰੂ ਸੰਤ ਜਨਾ ਮਿਲ ਹਰ ਜਸ ਗਾਇਓ। ਸੰਤ ਜਨਾ ਮਿਲ ਹਰ ਜਸ ਗਾਇਓ। ਕੋਟ ਜਨਮ ਕੇ ਦੁੱਖ ਗਵਾਇਓ। ਕੋਟ ਜਨਮ ਕੇ ਦੁੱਖ ਚਾਹਤ ਸੋਈ ਮਨ ਪਾਇਓ।
ਹਰ ਕਿਰਪਾ ਹਰ ਨਾਮ ਦੇਵਾਯੋ ਹਰ ਕਿਰਪਾ ਹਰ ਨਾਮ ਦੇਵਾਯੋ ਸਰਬ ਸੁਖ ਹਰ ਨਾਮ ਵਡਾਈਏ ਸਰਬ ਪ੍ਰਸਾਦ ਨਾਨਕ ਮਤ ਪਾਏ ਪ੍ਰਸਾਦ ਨਾਨਕ ਮਤ ਪਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।